सत श्री अकाल जी, मैं आजाद सिंह, तुसी देख रहे हो विनिंग पंजाब दा स्पेशल प्रोग्राम जिदे विच असी चर्चा करदे आ उन्हां वड्डियां खबरां दी जो बनदियां ने मुद्दा। सो अज किहड़ियां खबरां बनियां ने मुद्दा उन्हां दे उत्ते चर्चा करांगे। सब तो पहला चर्चा करांगे, हाई कोर्ट ने पंजाब सरकार नूं फटकार लगाई है। सो वह की फटकार है जो पंजाब सरकार नूं हाई कोर्ट वल्लों लगाई गई है, उहदे उत्ते चर्चा करांगे। ते नाल दी नाल चर्चा करांगे उस वड्डी ते अहम खबर दी जो केंद्र सरकार वल्लों पास किया गया सी प्रोजेक्ट पंजाब दे लई, हुण पंजाब सरकार दे हत्थां दे विचों जांदा दिख रहा है, उहदे उत्ते चर्चा करांगे। ते नाल दी नाल चर्चा करांगे पंजाब सरकार नूं किवें 158 करोड़ रुपए का चूना लगन जा रहा है, उहदे उत्ते चर्चा करांगे। सो चर्चा करन दे लई साडे नाल स्टूडियो दे विच जुड़े ने एस परशोत्तम जी, जो कि सीनियर जर्नलिस्ट ने। सब तो पहला एस परशोत्तम जी का स्वागत करते हैं। जी एस परशोत्तम जी, स्वागत है जी थोड़ा। सारे देश विदेश बैठे पंजाबियों का, सारे स्रोतों का, सारा नूं सत श्री अकाल, आदाब जी। सर, एक अहम खबर है, वड्डी खबर भी इसनूं कहा जा सकता है, पंजाब ते हरियाणा हाई कोर्ट वल्लों फटकार लगाई गई है। हरियाणा नूं लगाई गई है ते नाल दी नाल पंजाब नूं लगाई गई है। ते एक गल कही गई है कोर्ट वल्लों के जो अपराधी ने, चाहे फिर वो विधायक ने जां फिर MPs ने, उन्हां वल्लों एक तरह के नाल जो अपराधिक किस्म के उन्हां दे उत्ते केस दर्ज ने, वो जो सरकारां ने वो उन्हां नूं शैल्टर दे रही ने। किस तरह देख रहे हो इस मामले नूं? सरदार आजाद सिंह जी एक बड़ा राजनीतिक अपराधिक पिछोकड़ वाले आने वाले जी, ये एक खतरे की घंटी है जी, क्योंकि अदालतों के अक्सर ही जिहड़े के राजनीतिक नेता ने, जिहड़े सत्ताधारी ने जां गैर सत्ताधारी ने, वो कोई ना कोई पुलिस नाल जां जज एजेंसियां दा कोई लाभ लैके जी गवाहां दे तौर ते जां जांच दे दौरान कोई लकूने कोई गल्लां छुपा के जी, वह जिहड़े आ उहनां नूं वापसी दा मिल जांदा सीगा। ਤੇ ਉਹ ਫਿਰ ਚੋਣ ਮੈਦਾਨ ਚ ਉਂਝ ਜੀ ਜੀ ਬਿਲਕੁਲ ਕੁੱਦਦੇ ਸੀਗੇ ਜਿਵੇਂ ਪਹਿਲੋਂ ਸੀਗੇ। ਜਿਹੜੀ ਅੱਜ ਸੁਣਵਾਈ ਹੋਈ ਆ ਪੰਜਾਬ ਤੇ ਹਰਿਆਣਾ ਹਾਈ ਕੋਰਟ ਚ ਜੀ ਬਿਲਕੁਲ, ਮਾਨਯੋਗ ਜੱਜ ਜਿਹੜੇ AGC ਨੇ ਜੀ, ਉਹਨਾਂ ਦੇ ਬੈਂਚ ਵੱਲੋਂ ਕੀਤੀ ਗਈ ਆ। ਉਹਨਾਂ ਨੇ ਫਟਕਾਰ ਲਾਈ ਪੰਜਾਬ ਸਰਕਾਰ ਨੂੰ, ਭਾਵੇਂ ਹਰਿਆਣਾ ਨੂੰ ਵੀ ਨਾਲ ਹੀ ਉਹਨਾਂ ਨੇ ਲਪੇੜਿਆ ਜੀ ਬਿਲਕੁਲ, ਉਹਨੂੰ ਵੀ ਬਰਾਬਰ ਦੋਸ਼ੀ ਕਰਾਰ ਦਿੱਤਾ ਕਿ ਦੋਵੇਂ ਜਿਹੜੇ ਸੂਬੇ ਆ ਇਹ ਜਿਹੜੀ ਆਪਣੀ ਆ ਜ਼ਿੰਮੇਵਾਰੀ ਜੀ, ਜਿਹੜੇ ਕਿ ਮੈਂਬਰ ਪਾਰਲੀਮੈਂਟ ਜਿਵੇਂ ਤੁਸੀਂ ਜ਼ਿਕਰ ਕੀਤਾ, ਜਿਹਨਾਂ ਨੂੰ ਸੰਸਦ ਮੈਂਬਰ ਕਿਹਾ ਜਾਂਦਾ, ਜਾਂ ਵਿਧਾਇਕ ਨੇ, ਜਾਂ ਮੰਤਰੀ ਨੇ, ਜਾਂ ਸਾਬਕਾ ਸੰਸਦ ਮੈਂਬਰ ਨੇ, ਜਾਂ ਸਾਬਕਾ ਵਿਧਾਇਕ ਨੇ ਜੀ, ਉਹਨਾਂ ਉੱਤੇ ਜਿਹੜੇ ਅਪਰਾਧਕ ਜੀ ਜਿਹੜੇ ਮੁਕੱਦਮੇ ਦਰਜ ਹੋਏ ਆ, ਉਹਨਾਂ ਬਾਰੇ ਜਿਹੜੀ ਸਟੇਟਸ ਰਿਪੋਰਟ ਆ ਉਹ ਨਾ ਤੇ ਪੁਲਿਸ, ਜਿਵੇਂ ਪੰਜਾਬ ਪੁਲਿਸ ਆ ਜਾਂ ਹਰਿਆਣਾ ਪੁਲਿਸ ਆ, ਨਾ ਪੁਲਿਸ ਤੇ ਨਾ ਹੀ ਜਾਂਚ ਏਜੰਸੀਆਂ, ਇਹ ਬਕਾਇਦਾ ਅਦਾਲਤਾਂ ਨੂੰ ਗੁਮਰਾਹ ਕਰਨ ਦੀ ਕੋਸ਼ਿਸ਼ ਕਰਦੀਆਂ ਨੇ ਜੀ। ਪਰ ਜਿਸ ਢੰਗ ਨਾਲ ਅਸੀਂ ਵਾਚ ਕੀਤਾ, ਜੱਜ ਸਾਹਿਬਾਨ ਕਹਿੰਦੇ ਆ ਕਿ ਸਾਨੂੰ ਇੱਥੋਂ ਤੱਕ ਮਜਬੂਰ ਨਾ ਹੋਣਾ ਪਵੇ ਕਿ ਉਹਨਾਂ ਅਪਰਾਧੀਆਂ ਦੀ ਜਗ੍ਹਾ ਤੇ ਤੁਹਾਡੀਆਂ ਹੀ ਜ਼ਿੰਮੇਵਾਰੀਆਂ ਫਿਕਸ ਕਰ ਦਿੱਤੀਆਂ ਜਾਣ ਜੀ ਬਿਲਕੁਲ, ਜਾਂਚ ਏਜੰਸੀਆਂ ਨੂੰ ਉਹਨਾਂ ਨੂੰ ਨਾ ਜਵਾਬਦੇਹ ਬਣਾਇਆ ਜਾਵੇ, ਪੁਲਿਸ ਨੂੰ ਨਾ ਜਵਾਬਦੇਹ ਬਣਾਇਆ ਜਾਵੇ। ਇਸ ਕਰਕੇ ਸਮੇਂ ਚਿਰ ਉਹਦੀ ਜਿਹੜੀ ਸਟੇਟਸ ਰਿਪੋਰਟਾਂ ਨੇ ਆਉਣੀਆਂ ਚਾਹੀਦੀਆਂ ਨੇ। ਆ ਹੁਣ ਆਜ਼ਾਦ ਸਿੰਘ ਦੀ ਪਿਛਲੇ ਹਫ਼ਤੇ ਦੇਖ ਲਓ, ਇਸ ਹਫ਼ਤੇ ਵੇਖ ਲਓ, ਜਿਹੜੀ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਉਹਨਾਂ ਦਾ ਆਪਣਾ ਮੰਤਰੀ ਜਿਹੜਾ ਸੀਗਾ ਡਾਕਟਰ ਵਿਜੇ ਸਿੰਗਲਾ, ਜਿਹੜੇ ਸਿਹਤ ਮੰਤਰੀ ਪੰਜਾਬ ਸੀਗੇ ਜੀ ਬਿਲਕੁਲ, ਉਹਨਾਂ ਬਾਰੇ ਵੀ ਸਟੇਟਸ ਰਿਪੋਰਟ, ਜਾਂ ਜਿਹੜਾ ਉਹਨਾਂ ਦਾ ਵਾਈਸ ਜਿਹੜਾ ਸੀਗਾ ਨਮੂਨਾ ਪੇਸ਼ ਕਰਨਾ ਸੀਗਾ, ਉਹਦੇ ਵਿੱਚ ਵੀ ਵਾਰ ਵਾਰ ਚਲੀ ਆ ਜਾਂਚ ਏਜੰਸੀਆਂ ਵੱਲੋਂ, ਪੰਜਾਬ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਦਰਜ ਕੀਤਾ ਸੀਗਾ ਜੀ, ਉਹ ਸਮੇਂ ਸਿਰ ਸਟੇਟਸ ਰਿਪੋਰਟ ਨਹੀਂ ਪੇਸ਼ ਕਰ ਸਕੇ ਜੀ, ਉਹਦੇ ਕਰਕੇ ਉਹਦਾ ਲਾਭ ਮਿਲਦਾ ਹੋਇਆ ਉਹ ਜਮਾਨਤ ਤੇ ਚਲ ਗਏ। AG ਜੋਗਿੰਦਰ ਪਾਲ ਜਿਹੜੇ ਕਿ ਕਾਂਗਰਸ ਦੇ ਸਾਬਕਾ ਵਿਧਾਇਕ ਨੇ, ਮਾਇਨੇ ਕੇਸ 'ਚ
गिरफ्तार किए गए थे जी बिल्कुल उन्होंने भी इंज ही होया हूँ संघर्ष है गिरदिया जी जिदे विरुद्ध एफ आई दर्ज करके ओनू पुलिस फड़न की कोशिश कर रही थी गिरजिया साहब भगौड़े नजर आ रहे सन जी या जो भारत भूषण जी बिल्कुल ये जिन्हां उत्ते इल्जाम लग रहे हैं कि वड्डी भ्रिष्टाचार दे ये पता भ्रिष्टाचारी है या नहीं पर भगवंत मान सरकार जिवे विजिलेंस एजेंसियां उन्हां दी घेराबंदी कर रही ने कुछ हो सकता सच हो पंजाब हरियाणा हाई कोर्ट ने ऐसे हफ्ते फटकार लाउंदिया पुलिस नूं कहा जां एजेंसियां नूं कहा कि तुसीं इहदी स्टेटस रिपोर्ट ही पेश करे भारत भूषण ने कितने गबन किया 2000 करोड़ रुपए का वो दसो सही स्टेटस रिपोर्ट दे दिओ संगत सिंह गिरजिया ने कितने करप्शन की है जी कितने उन्होंने जो ट्री गार्ड आ ਜਾਂ ਹੋਰ ਜਿਹੜੇ ਮਾਮਲਿਆਂ ਚ ਉਹ ਕਿਹੜੇ ਦੋਸ਼ੀ ਆ ਉਹ ਸਟੇਟਸ ਰਿਪੋਰਟ ਤੇ ਦਿਓ ਜੀ ਇਹ ਵੀ ਹੁਣ ਇੱਕ ਇਸੇ ਹਫਤੇ ਜਾਂ ਉਸ ਤੋਂ ਪਹਿਲੇ ਹਫਤਿਆਂ ਚ ਵੀ ਭਗਵੰਤ ਸਿੰਘ ਮਾਨ ਸਰਕਾਰ ਨੂੰ ਇਹ ਨਮੋਸ਼ੀ ਸੈਣੀ ਪਈ ਆ ਜਿਹਦੇ ਕਰਕੇ ਜਿਹੜੇ ਜਿਨ੍ਹਾਂ ਨੂੰ ਇੱਕ ਦੋਸ਼ ਤੇ ਕਟਹਿਰੇ ਖੜਾ ਕੀਤਾ ਜਾ ਰਿਹਾ ਸੀਗਾ ਉਹਨਾਂ ਨੂੰ ਲਾਭ ਮਿਲਦਾ ਹੋਇਆ ਇਹਨਾਂ ਦਾ ਜਾਂ ਏਜੰਸੀਆਂ ਦਾ ਤੇ ਪੁਲਿਸ ਦਾ ਕਾਰਵਾਈ ਦਾ ਜੀ ਉਹਨਾਂ ਨੂੰ जमानत कल बड़ी भी हो सके इस करके जरा पंजाब हरियाणा हाई कोर्ट आज सख्त फैसला लेना पिया जड़े ए आई जी लिटिगेशन पंजाब ने जी उन्होंने कहा कि 48 जड़ी एफ आई आर ने पंजाब के संसद मैंबर ਵਿਧਾਇਕਾਂ ਉੱਤੇ ਜਾਂ ਸਾਬਕਾ ਵਿਧਾਇਕਾਂ ਸਾਬਕਾ ਸੰਸਦ ਮੈਂਬਰਾਂ ਚੱਲ ਰਹੀਆਂ ਤੇ ਮਾਣਯੋਗ ਜੱਜ ਸਾਹਿਬਾਨ ਜਸਟਿਸ ਜਿਹੜੇ ਏ ਜੀ ਪੀ ਸੀ ਨੇ ਉਹਨਾਂ ਨੇ ਕਿਹਾ ਇਹ ਤਾਂ 2022 ਦਾ ਸਾਰਾ ਅੰਕੜਾ ਤੁਸੀਂ ਦੇ ਰਹੇ ਨੇ ਜੀ ਬਿਲਕੁਲ ਜਿਹੜੇ ਪਿਛਲੇ ਸਾਲਾਂ ਦੀਆਂ ਜਿਹੜੇ ਇਹਨਾਂ ਵਿਰੁੱਧ ਅਪਰਾਧਿਕ ਮਾਮਲੇ ਦਰਜ ਹੋਏ ਆ ਉਹ ਕਿਹੜੀ ਤੱਕ ਪੇਸ਼ ਕੀਤੇ ਜਾ ਰਹੇ ਜੀ ਬਿਲਕੁਲ ਇਹਦਾ ਮਤਲਬ ਕਿ ਇਹਦਾ ਮਤਲਬ ਇਹ ਹੋਇਆ ਇਹਦੇ ਅਰਥ ਇਹ ਕੱਢੇ ਜਾ ਸਕਦੇ ਆ ਕਿ ਜਿਹੜੀਆਂ ਜਾਇਜ ਏਜੰਸੀਆਂ ਨੇ ਤੇ ਜਾਂ ਪੁਲਿਸ ਆ ਉਹਨਾਂ ਕਿਹਾ ਕਿ ਚਲਾਨ ਜਦੋਂ ਪੇਸ਼ ਕੀਤਾ ਜਾਂਦਾ ਕਦੇ ਪੁਲਿਸ ਮੁਜਰਮ ਨੂੰ ਲੈ ਕੇ ਨਹੀਂ ਆਉਂਦੀ ਜਿਹੜੀ ਜਾਂਚ ਏਜੰਸੀਆਂ ਨੇ ਉਹ ਕਦੇ ਵੀ ਨਹੀਂ ਆਉਂਦੀਆਂ ਮੁਜਰਮ ਨੂੰ ਜਦੋਂ ਪੇਸ਼ ਕਰਦੇ ਨੇ ਜਿਹਦਾ ਉਹਨਾਂ ਨੇ ਕੋਈ ਚਲਾਨ ਜਿਹਦੇ ਕੋਲ ਪੁਲਿਸ ਮਾਲ ਲੈਣਾ ਹੁੰਦਾ ਉਹ ਕਦੀ ਆਪਣਾ ਜਿਹੜਾ ਪੇਸ਼ ਕਰ ਲਈ ਸਟੇਟਸ ਰਿਪੋਰਟ ਪੇਸ਼ ਕਰ ਲਈ ਉਂਝ ਤੇ ਆਉਂਦੀਆਂ ਨੇ ਪਰ ਮੁਜਰਮ ਨਹੀਂ ਆਉਂਦੇ ਇਹਨਾਂ ਨਾਲ ਇਸ ਕਰਕੇ ਇਹ ਕਿਤੇ ਨਾ ਕਿਤੇ ਉਹਨਾਂ ਨੂੰ ਫਾਇਦਾ ਦੇ ਰਹੇ ਹੁੰਦੇ ਆ ਜੀ ਤੇ ਭਵਿੱਖ ਵਿੱਚ ਅਜਿਹਾ ਨਹੀਂ ਸਹਿਣ ਕੀਤਾ ਜਾ ਸਕਦਾ ਜੀ ਤੇ ਇਹਨਾਂ ਦੀ ਜਵਾਬਦੇਹੀ ਅਧਿਕਾਰੀਆਂ ਦੀ ਬਰਾਬਰ ਤੈਅ ਕੀਤੀ ਜਾਏ ਇਸ ਕਰਕੇ ਜਿਹੜਾ ਅੱਜ ਹਾਈ ਕੋਰਟ ਨੇ ਸਖ਼ਤ ਰੁੱਖ ਅਪਣਾਇਆ ਜੇ ਇਹ ਦੀ ਸੁਣਵਾਈ ਠੀਕ ਢੰਗ ਨਾਲ ਹੋਈ ਜਿਵੇਂ ਇਹ ਜਿਹੜੇ ਅਧਿਕਾਰੀ ਆ ਇਹਨਾਂ ਨੇ ਕੋਈ ਸ਼ਰਮ ਮਹਿਸੂਸ ਕੀਤੀ ਤਾਂ ਜ਼ਰੂਰ ਜਿਹੜੇ ਅਪਰਾਧ ਚੁੱਕਣ ਵਾਲੇ ਆ ਜਿਹੜੀਆਂ ਇੱਕ ਲੰਮੀਆਂ ਸੂਚੀਆਂ ਬਣਦੀਆਂ ਜਦੋਂ ਅਸੀਂ ਪੱਤਰਕਾਰਤਾ ਕਰਦੇ ਹਾਂ ਜਦੋਂ ਇਹ ਸੂਚੀ ਜਾਰੀ ਕਰਦੇ ਹਾਂ ਜਾਂ ਜਦੋਂ ਇਹ ਆਪਣੇ ਆਪਣੇ ਇਹ ਨੋਮੀਨੇਸ਼ਨ ਕਾਗਜ਼ ਦਾਖਲ ਕਰਾਉਂਦੇ ਆ ਚੋਣਾਂ ਲੜਨ ਲਈ ਉਦੋਂ ਦੱਸਿਆ ਹੁੰਦਾ ਕਿ ਫਲਾਣੇ ਅਪਰਾਧ 'ਚ ਸ਼ਾਮਿਲ ਆ ਅਸੀਂ ਕੁਝ ਜੇ ਲੁਕਾਏ ਵੀ ਜਾਂਦੇ ਇਹਨਾਂ ਕੋਲੋਂ ਇਹ ਫਿਰ ਜਿਹੜਾ ਜਿਹੜੇ ਸੰਸਦ ਦੇ ਵਿੱਚ ਪਹੁੰਚ ਜਾਂਦੇ ਆ ਅਪਰਾਧ ਚੁੱਕਣ ਵਾਲੇ ਵਿਧਾਨ ਸਭਾ 'ਚ ਪਹੁੰਚ ਜਾਂਦੇ ਆ ਇਹ ਫਿਰ ਮੈਨੂੰ ਲੱਗਦਾ ਕੁਛ ਰੋਕ ਲੱਗੇਗੀ ਇਹਨਾਂ ਉੱਤੇ ਜੀ ਐਸ ਪੁਰਸ਼ੋਤਮ ਜੀ ਕੀ ਕਾਰਨ ਮੰਨਦੇ ਹੋ ਜੋ ਦੇਰੀ ਹੋ ਰਹੀ ਹੈ ਸਟੇਟਸ ਰਿਪੋਰਟ ਦੇ ਵਿੱਚ ਜੋ ਪੇਸ਼ ਨਹੀਂ ਕੀਤੀ ਜਾ ਰਹੀ ਜੇਕਰ ਪੰਜਾਬ ਸਰਕਾਰ ਦੇ ਗੱਲ ਕੀਤੀ ਜਾਵੇ ਤਾਂ ਪੰਜਾਬ ਵੱਲੋਂ ਕਿਉਂ ਨਹੀਂ ਸਟੇਟਸ ਰਿਪੋਰਟ ਹੈ ਜੋ ਦਾਖਲ ਕੀਤੀ ਜਾ ਰਹੀ ਕਿਉਂ ਦੇਰੀ ਹੋਈ ਹੈ ਅਤੇ ਨਾਲ ਦੀ ਨਾਲ ਇਹ ਵੀ ਦੱਸੋ ਕਿਸ ਤਰੀਕੇ ਦੇ ਨਾਲ ਜੋ ਹਰਿਆਣਾ ਸਰਕਾਰ ਹੈ ਉਸ ਨੂੰ ਫਟਕਾਰ ਲਗਾਈ ਗਈ ਹੈ ਨਾਲ ਦੀ ਨਾਲ ਜੋ ਹਰਿਆਣਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਹੈ ਉਹਨੇ ਹਰਿਆਣਾ ਸਰਕਾਰ ਦੀ ਸਟੇਟਸ ਰਿਪੋਰਟ ਵਾਚਣ ਤੋਂ ਬਾਅਦ ਕਿਹਾ ਹੈ ਕਿ ਇਸ ਤਰ੍ਹਾਂ ਜਾਪ ਰਿਹਾ ਜਿਸ ਤਰ੍ਹਾਂ ਅਪਰਾਧਿਕ ਛਵੀਆਂ ਵਾਲੇ ਜੋ ਵਿਧਾਇਕ ਨੇ ਉਹਨਾਂ ਨੂੰ ਸ਼ੈਲਟਰ ਦਿੱਤਾ ਜਾ ਰਿਹਾ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਨਾਲ ਦੀ ਨਾਲ ਇਹ ਵੀ ਦੱਸੋ ਇਹ ਅਜਾਤ ਸਿੰਘ ਜੀ
ਦੇਖੋ ਹਾਈ ਕੋਰਟ ਬੜੀ ਚਿੰਤਤ ਆ ਜੀ, ਕਿਉਂਕਿ ਡੈਮੋਕਰੇਸੀ ਵਿੱਚ ਜਿਹੜੀ ਕਿ ਜਿਨ੍ਹਾਂ ਨੇ ਕਾਨੂੰਨ ਬਣਾਉਣੇ ਆ ਭਾਵੇਂ ਸੰਸਦ 'ਚ ਬਣਾਉਣ ਅਤੇ ਭਾਵੇਂ ਵਿਧਾਨ ਸਭਾ 'ਚ ਬਣਾਉਣ ਜੀ, ਉਹ ਹੈਗੀ ਆ ਅਮਨ ਕਾਨੂੰਨ ਦੀ ਸਥਿਤੀ ਕਾਇਮ ਰੱਖਣ ਲਈ ਜਾਂ ਫਿਰ ਆਮ ਲੋਕਾਂ ਦਾ ਜਨ ਜੀਵਨ ਜਿਹੜਾ ਕਿ ਸੁਖਮਈ ਸੁਖਾਲਾ ਬਣਾਉਣ ਜੀ। ਜਦੋਂ ਅਪਰਾਧਕ ਪਿਛੋਕੜ ਵਾਲੇ ਵੱਡੀ ਗਿਣਤੀ ਦੇ ਵਿੱਚ ਸੰਸਦ 'ਚ ਪਹੁੰਚਣਗੇ, ਪਾਰਲੀਮੈਂਟ 'ਚ ਪਹੁੰਚਣਗੇ ਅਤੇ ਜਾਂ ਵਿਧਾਨ ਸਭਾਵਾਂ 'ਚ ਪਹੁੰਚਣਗੇ, ਅਤੇ ਫਿਰ ਦੱਸੋ ਇਹ ਆਪਾਂ ਕਹਿੰਦੇ ਹਾਂ ਇਹ ਗੈਂਗਸਟਰ ਮੁਕਤ ਪੰਜਾਬ ਜੀ, ਨਸ਼ਾ ਮੁਕਤ ਪੰਜਾਬ ਜੀ, ਬਿਲਕੁਲ ਭ੍ਰਿਸ਼ਟਾਚਾਰ ਮੁਕਤ ਪੰਜਾਬ, ਰੰਗਲੇ ਪੰਜਾਬ ਦੀ ਸਿਰਜਣਾ ਕਿਵੇਂ ਹੋ ਸਕੇਗੀ ਜਿਹੜੇ ਭਗਵੰਤ ਸਿੰਘ ਮਾਨ ਜਿਹੜਾ ਇਹ ਸੁਪਨਾ ਆਪਣੇ ਮਨ 'ਚ ਸਜੋਈ ਬੈਠੇ ਆ। ਪ੍ਰਸ਼ਾਸਨ ਦੀ ਉਹਨਾਂ ਬਰਾਬਰ ਜ਼ਿੰਮੇਵਾਰੀ ਲਾਈ ਹੋਈ ਆ ਕਿ ਰੰਗਲੇ ਪੰਜਾਬ ਦੀ ਸਿਰਜਣਾ ਲਈ ਪ੍ਰਸ਼ਾਸਨ ਨੂੰ ਉਂਝ ਹੀ ਕੰਮ ਕਰਨਾ ਪਏਗਾ ਜਿਵੇਂ ਮੈਂ ਇਮਾਨਦਾਰੀ ਅਤੇ ਤਨਦੇਹੀ ਨਾਲ ਕਰ ਰਿਹਾ ਜੀ। ਜਿਹੜਾ ਤੁਸੀਂ ਸਵਾਲ ਪੁੱਛਿਆ ਇਹ ਕਿਉਂ ਜਾਂਚਾਂ ਇਹ ਲੇਟ ਹੁੰਦੀਆਂ ਨੇ, ਹਾਈ ਕੋਰਟ ਨੇ ਜਿਹੜਾ ਇਹਦਾ ਨੋਟਿਸ ਲਿਆ ਭਾਵੇਂ ਹਰਿਆਣੇ ਦਾ ਭਾਵੇਂ ਪੰਜਾਬ ਦਾ, ਇਹਦੇ ਵਿੱਚ ਇਹ ਸਪਸ਼ਟ ਆ ਕਿ ਜਿਹੜੇ ਅਧਿਕਾਰੀ ਜਾਂਚ ਅਧਿਕਾਰੀ ਨੇ ਪੁਲਿਸ ਅਧਿਕਾਰੀ ਨੇ ਉਹ ਰਾਜਸੀ ਜਿਹੜੀ ਆ ਉਹ ਜਿਹੜਾ ਦਬਾਓ ਆ ਉਹਦੇ ਪ੍ਰਭਾਵ 'ਚ ਨੇ ਜੀ। ਉਹ ਕਿਉਂ ਪ੍ਰਭਾਵ 'ਚ ਨੇ ਕਿ ਉਹਨਾਂ ਨੂੰ ਇਹ ਆ ਜਦੋਂ ਕੱਲ੍ਹ ਨੂੰ ਇਹ ਸੱਤਾ 'ਚ ਆ ਗਏ ਇਹ ਸਾਨੂੰ ਟੰਗ ਨਾ ਦੇਣ ਜਾਂ ਸਾਨੂੰ ਜਿਹੜੇ ਚੰਗੇ ਅਹੁਦੇ ਆ ਉਹ ਸਾਨੂੰ ਦੇਣ ਦੀ ਬਜਾਏ ਖੁੱਡੇ ਲਾਈਨ ਨਾਲ ਲਾ ਦੇਣ, ਮਲਾਈਦਾਰ ਜਿਹੜੇ ਆ ਸਾਨੂੰ ਜਿਹੜੇ ਆ ਸਟੇਟਸ ਆ ਅਹੁਦੇ ਆ ਪੋਸਟਿੰਗ ਆ ਉਹ ਨਹੀਂ ਹੋਣੀਆਂ। ਇਹ ਇਸ ਕਰਕੇ ਜਿਹੜਾ ਇੱਕ ਵੱਡਾ ਜਿਹੜਾ ਕਾਰਨ ਆ ਰਿਸ਼ਵਤਖੋਰੀ ਦਾ, ਚਲੋ ਨਹੀਂ ਬਲ ਆਪਾਂ ਕਹਿ ਸਕਦੇ ਕਿਉਂਕਿ ਸਾਬਤ ਕਰਨਾ ਔਖਾ, ਪਰ ਇਹਦਾ ਇਹ ਲੱਗਦਾ ਕਿ ਉਹਦਾ ਮਨ 'ਚ ਪ੍ਰਭਾਵ ਆ। ਜੇਕਰ ਉਹ ਸਾਫ ਸੁਧਰੇ ਨੇ ਜਿਹੜੇ ਆਪਣੇ ਸਿਆਸਤਦਾਨ ਨੇ ਫਿਰ ਵਿਜੀਲੈਂਸ ਜਾਂ ਪੁਲਿਸ ਜਾਂ ਕੋਈ ਵੀ ਏਜੰਸੀ ਉਹਨਾਂ ਵਿਰੁੱਧ ਅਪਰਾਧਿਕ ਮਾਮਲਾ ਕਿਉਂ ਦਰਜ ਕਰਦੀ ਆ ਜੇ ਉਹਨਾਂ ਸਬੂਤ ਨਹੀਂ ਗਏ? ਕਿਉਂ ਇੱਕ ਭਰਮ ਪੈਦਾ ਕੀਤਾ ਜਾਂਦਾ ਕਿ ਪੋਲੀਟੀਸ਼ੀਅਨ ਜਿਹੜੇ ਬੜੇ ਬੜੇ ਭ੍ਰਿਸ਼ਟ ਨੇ, ਲੋਕਾਂ ਦਾ ਵਿਸ਼ਵਾਸ ਕਿਉਂ ਮਤਲਬ ਇੱਕ ਲੋਕਤੰਤਰ ਤੋਂ ਉਠਾਇਆ ਜਾ ਰਿਹਾ ਜੀ? ਇਸ ਕਰਕੇ ਜਿਹੜੀ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਨਾਲੋਂ ਵੀ ਵੱਧ ਹਰਿਆਣਾ ਸਟੇਟ ਨੂੰ ਫਿਟਕਾਰ ਲਾਈ ਆ, ਉੱਥੋਂ ਇਉਂ ਲੱਗਦਾ ਕਿ ਜਿਹੜੀ ਕੋਰਟਾਂ ਨੇ ਅਦਾਲਤਾਂ ਨੇ ਹਾਲਾਂਕਿ ਪਹਿਲੋਂ ਵੀ ਕਦੋਂ ਵੀ ਕਿਸੇ ਨਾਲ ਮਤਲਬ ਵਧੀਕੀ ਜਾਂ ਜਬਰ ਜਾਂ ਵਿਤਕਰਾ ਕਿਸੇ ਵੀ ਮੁੱਦੇ 'ਤੇ ਹੋਵੇ, ਅਤੇ ਅੱਜ ਕੱਲ੍ਹ ਜਿਹੜਾ ਲੋਕਾਂ ਦਾ ਝੁਕਾਅ ਆ ਉਹ ਸਿਆਸਤਦਾਨਾਂ ਨਾਲੋਂ ਅਦਾਲਤਾਂ ਵੱਲ ਹੋ ਰਿਹਾ ਜੀ। ਪਰ ਜਿਹੜੀ ਅੱਜ ਅਦਾਲਤ ਨੇ ਫਟਕਾਰ ਲਈ ਆ ਅਦਾਲਤਾਂ ਉੱਤੇ ਹੋਰ ਜਿਹੜੀ ਭਰੋਸਗੀ ਜਿਹੜੀ ਹੈ ਲੋਕਾਂ ਦੀ, ਲੋਕਾਂ ਦਾ ਭਰੋਸਾ ਵਧੇਗਾ, ਇਹਦਾ ਇੱਕ ਸਵਾਗਤ ਕਰਨਾ ਬਣਦਾ ਜੀ। ਐਸ ਪਰਸ਼ੋਤਮ ਜੀ, ਅਗਲੀ ਖਬਰ ਦਾ ਰੁੱਖ ਕਰਦੇ ਹਾਂ ਆਪਾਂ। ਅਗਲੀ ਖਬਰ ਹੈ ਜੋ ਟੈਕਸਟਾਈਲ ਪਾਰਕ ਬਣਨਾ ਸੀਗਾ, ਜੋ ਪੰਜਾਬ ਦੇ ਵਿੱਚ ਟੈਕਸਟਾਈਲ ਪਾਰਕ ਬਣਾਉਣਾ ਕੇਂਦਰ ਦੀ ਇਹ ਸਕੀਮ ਹੈ। 7 ਅਜਿਹੇ ਪਾਰਕ ਪੂਰੇ ਦੇਸ਼ ਦੇ ਵਿੱਚ ਬਣਨੇ ਨੇ। ਹੁਣ ਇਹ ਜੋ ਪਾਰਕ ਲੱਗਣਾ ਸੀ ਮੱਤੇਵਾੜ ਜੰਗਲ ਦੇ ਵਿੱਚ ਜੋ ਲੱਗਣਾ ਸੀ ਰੱਦ ਕਰ ਦਿੱਤਾ ਗਿਆ ਸੀ, ਜਿਹਦੇ ਉੱਤੇ ਬਕਾਇਦਾ ਮਤਾ ਵੀ ਪੰਜਾਬ ਸਰਕਾਰ ਵੱਲੋਂ ਪਾ ਦਿੱਤਾ ਗਿਆ ਸੀ। ਵਿਰੋਧ ਦੇ ਬਾਅਦ ਇਹ ਜੋ ਰੱਦ ਕਰ ਦਿੱਤਾ ਗਿਆ ਸੀ ਫੈਸਲਾ ਮੱਤੇਵਾੜ ਜੰਗਲ ਦੇ ਵਿੱਚ ਇਹ ਟੈਕਸਟਾਈਲ ਪਾਰਕ ਬਣਾਉਣ ਦਾ। ਸੋ ਹੁਣ ਕਿਵੇਂ ਦੇਖ ਰਹੇ ਹੋ ਇਹ ਜੋ ਟੈਕਸਟਾਈਲ ਪਾਰਕ ਹੈ ਪੰਜਾਬ ਦੇ ਹੱਥੋਂ ਜਾਂਦਾ ਦਿਖ ਰਿਹਾ? ਦੇਖੋ ਆਜ਼ਾਦ ਸਿੰਘ ਜੀ, ਜਿਹੜੀ ਪੰਜਾਬ ਦੀ ਤਰੱਕੀ ਆ ਉਹ ਘੱਟੋ ਘੱਟ ਖੇਤੀ ਤੋਂ ਬਾਅਦ ਉਦਯੋਗ ਨਾਲ ਜੁੜੀ ਹੋਈ ਆ ਜੀ। ਬਿਲਕੁਲ, ਪੰਜਾਬ ਦੀ ਖੁਸ਼ਹਾਲੀ ਜੀ। ਇਹ ਮੱਤੇਵਾੜ ਜਿਹੜਾ ਕਿ ਜੰਗਲਾਂ ਦੇ ਨਾਲ ਜਿਹੜਾ ਮੱਤੇਵਾੜ ਦੇ ਜੰਗਲ 4500 ਏਕੜ ਆ ਜੀ ਜੀ, ਉਹਦੇ ਨਾਲ ਇੱਕ ਛੋਟਾ ਜਿਹਾ ਪਿੰਡ ਹੈ ਸੇਖੋਵਾਲ ਜੀ, ਜਿਹੜੀ ਕਿ 955 ਏਕੜ ਜ਼ਮੀਨ ਜਿਹੜੀ ਆ ਉਹ ਜਿਹੜੀ ਅਕਵਾਇਰ ਕੀਤੀ ਗਈ ਸੀਗੀ ਟੈਕਸਟਾਈਲ ਪਾਰਕ ਲਈ ਜੀ। ਪਰ ਖਤਰਾ ਇਹ ਸੀਗਾ
कि इहदे नाल ही जिहड़ा मत्तेवाड़े दा जंगल आ इह खतम हो जाएगा जी, क्योंकि इंडस्ट्रीज जिहड़े आ उत्थे अपने जिहड़े मुलाजमां दीआं रिहायशी कलोनियां बणाउणगे, सड़कां बणाउणगे आवाजाई दे साधनां लई। इस करके जिहड़ा पंजाब दा वातावरण शुद्ध होना चाहीदा, क्योंकि जिहड़ी इक एक पैटर्न है, एक नमूना आ, या एक डायरेक्शन है, या एक चौखट गल फिट आ जी, कि 33% पंजाब का जंगल चाहिदा जी। ते पर इस वेले जिस ढंग नाल जंगलों का नाश किया गया जी, जिस ढंग नाल जंगलों के ना ते भ्रिष्टाचार करके मंत्रियां संतरियां अधिकारियों ने अपने घर भर ले, पर जंगल जरा ओ आज जरा बड़ी मुश्किल 4% तक सीमेंट के रह गया जी। इस करके वातावरण प्रेमियों नू ए चिंता खा गई सीगी के मत्तेवाड़ा जरा जंगल आ हुण ए भी खादा गया जी। एक चंगा यतन सी भगवंत सिंह मान दा सरकार दा कि जरा ਉਹਨਾਂ ਨੇ ਮੱਤੇਵਾੜਾ ਜਿਹੜਾ ਟੈਕਸਟਾਈਲ ਪਾਰਕ ਬਣੀ ਸੀ 1000 acres 'ਚ, ਉਹਦੇ ਨਾਲ ਜਿਹੜੀ ਬਾਰਿਸ਼ ਸੀਗੀ ਉਹਦਾ ਜਿਹੜਾ ਮਤਾ ਪਾਸ ਕਰਕੇ ਰੱਦ ਕਰਦੀ ਇੱਕ ਐਲਾਨ ਕੀਤਾ। ਪਰ ਪੰਜਾਬ ਦੇ ਵਿੱਚੋਂ ਇਹ ਜਿਹੜਾ 1000 acres 'ਚ ਟੈਕਸਟਾਈਲ ਪਾਰਕ ਬਣਨਾ, ਉਂਝ ਤਾਂ ਹਿੰਦੁਸਤਾਨ ਦੀ ਜਿਹੜੀ ਸਰਕਾਰ ਆ ਉਹ ਕੋਈ 13 ਸੂਬਿਆਂ 'ਚ 17 ਦੇ ਕਰੀਬ ਉਹਨਾਂ ਨੇ ਟੈਕਸਟਾਈਲ ਪਾਰਕ ਮਨਜ਼ੂਰ ਕੀਤੇ ਆ, ਪਰ ਪਹਿਲਾ ਜਿਹੜਾ ਉਹਨਾਂ ਦਾ ਪੜਾ ਆ ਜੀ ਇੱਕ ਪੰਜਾਬ ਲਈ ਖੁਸ਼ਕਿਸਮਤੀ ਬਣੋ ਜੀ, 7 ਪਾਰਕ ਸਮਿਤੀ ਪਾਰਕ, ਹਾਂ ਸੱਤ ਪਾਰਕ, 7 ਪੂਰੇ ਦੇਸ਼ ਦੇ ਵਿੱਚ ਲੱਗਣੇ ਆ ਜੀ, 7 ਹਾਂ 7 ਵੱਡੇ ਹੋਣਗੇ ਜੀ ਜੀ। ਚਲੋ ਚਰਚਾ ਹੈਗੀ ਆ ਕਿ 16 ਜਿਹੜੇ ਪਾਰਕ ਆ, 16 ਜਾਂ 17 ਪਾਰਕ ਆ ਜੀ ਜੀ ਜੀ, ਕਿਉਂਕਿ ਜਿਹੜੇ ਵੱਖ ਵੱਖ ਸਟੇਟ ਆ ਉਹਨਾਂ ਦੀ ਆਖੋ ਮੈਂ ਸੂਚੀ ਪੜ੍ਹ ਦੇਣਾ ਤੁਹਾਨੂੰ ਜੀ ਜੀ। ਪਰ ਸੱਤ ਪਾਰਕ ਆ ਜਿਹੜੇ ਪਹਿਲੇ ਪੜਾਅ ਦੇ 7 ਪਾਰਕ ਆ। ਅਜਾਦ ਸਿੰਘ ਜੀ ਤੁਸੀਂ ਠੀਕ ਜੇ, ਜਿਹੜੇ ਪਹਿਲੇ ਪੜਾਅ ਦੇ 16 ਪਾਰਕਾਂ ਚੋਂ ਜਿਹੜੇ 7 ਪਾਰਕ ਆ ਉਹਨਾਂ ਵਿੱਚ ਪੰਜਾਬ ਦਾ ਨਾਂ ਆ ਬਿਲਕੁਲ, ਇਹ ਜਿਹੜਾ ਮਨਜ਼ੂਰ ਕੀਤਾ ਗਿਆ ਜੀ। ਇਹ ਹੁਣ ਜਿਹੜਾ ਕਿ ਪੰਜਾਬ ਨੂੰ ਖੁਸ਼ਹਾਲ ਵੇਖਣਾ ਚਾਹੁੰਦੇ ਆ, ਜਿਹੜੇ ਉਦਯੋਗ ਨੂੰ ਪ੍ਰਫੁੱਲਤ ਹੋਣਾ ਵੇਖਣਾ ਚਾਹੁੰਦੇ ਆ ਜੀ, ਬਕਾਇਦਾ ਜਿਹੜਾ ਪੰਜਾਬ ਦਾ ਪਹਿਲੇ ਸਮੇਂ ਚ ਵਿਤਕਰੇ ਹੋਏ ਆ, ਜਿਹਦੇ ਕਰਕੇ ਜਿਹੜੇ ਗੁਆਂਢੀ ਸੂਬਿਆਂ ਨੂੰ ਪਹਾੜੀ ਰਾਜਾਂ ਨੂੰ ਜਿਹੜੀ ਸਨਅਤੀ ਪੈਕੇਜ ਮਿਲਣ ਕਰਕੇ ਜੀ, ਪੰਜਾਬ ਤੋਂ ਜਿਹੜੇ ਸਨਅਤਾਂ ਨੇ ਉਹ ਹਿਜਰਤ ਕਰਕੇ ਜੀ ਉਹ ਉਧਰ ਚਲ ਗਈਆਂ ਨੇ। ਹੁਣ ਜੰਮੂ ਕਸ਼ਮੀਰ ਨੂੰ ਵੀ ਅਜੇ ਇਸੇ ਕੈਟੇਗਰੀ ਚ ਸ਼ਾਮਿਲ ਕਰ ਲਿਆ ਗਿਆ ਜੀ, ਤੇ ਪੰਜਾਬ ਨਾਲ ਅਜੇ ਉਹ ਵਿਤਕਰਾ ਉਂਝ ਹੀ ਜਾਰੀ ਆ ਜੀ ਬਿਲਕੁਲ, ਕਿ ਪੰਜਾਬ ਜਿਹੜਾ ਸਰਦੀ ਸੂਬਾ ਹੋਣ ਦੇ ਬਾਵਜੂਦ ਇੱਥੇ ਇਹਦੇ ਨਾਲ ਪੂਰਾ ਅਨਿਆਂ ਹੋ ਰਿਹਾ ਜੀ। ਇਹਨੂੰ ਜਿਹੜੀਆਂ ਪਹਾੜੀ ਰਾਜਾਂ ਵਾਲੀਆਂ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ, ਸਗੋਂ ਪਹਿਲਾਂ ਵੀ ਖੋਈਆਂ ਜਾ ਰਹੀਆਂ ਜੀ। ਹੁਣ ਜਿੱਥੋਂ ਤੱਕ ਇਹ ਮੱਤੇਵਾੜ ਵਾਲਾ 1000 acres 'ਚ ਟੈਕਸਟਾਈਲ ਪਾਰਕ ਜਿਹੜੀ ਸਨਅਤ ਲੱਗਣੀ ਸੀਗੀ ਜੀ, ਇਹਦੇ ਵਿੱਚ ਜਦੋਂ ਇਹ ਮਤਾ ਪੇਸ਼ ਹੋਇਆ ਚਰਚਾ ਹੋਈ ਤੇ ਪੰਜਾਬ ਤੋਂ ਜਿਹੜੇ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਨੇ ਕਾਂਗਰਸ ਟਿਕਟ ਤੇ ਜੇਤੂ ਰਹੇ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਹਾਥ ਨਾਰਾ ਮਾਰਿਆ, ਉਹਨਾਂ ਆਖਿਆ ਜੇਕਰ ਉੱਥੇ ਪੋਸਟਪੋਨ ਕਰ ਦਿੱਤਾ ਗਿਆ ਜਾਂ ਕੈਂਸਲ ਕਰ ਦਿੱਤਾ ਗਿਆ, ਰੱਦ ਕਰ ਦਿੱਤਾ ਗਿਆ ਤਾਂ ਪੰਜਾਬ ਦਾ ਇੱਕ ਸਰਦੀ ਸੂਬੇ ਦਾ ਹੀ ਹਿੱਸਾ ਆ ਅੰਮ੍ਰਿਤਸਰ ਜਿਹੜਾ ਐਨ ਬਾਰਡਰ ਤੋਂ ਲੱਗੇ ਆ, ਇੱਥੇ ਵੀ ਬੇਰੁਜ਼ਗਾਰੀ ਬਹੁਤ ਆ ਜੀ। ਪਰ ਪਤਾ ਲੱਗਾ ਕਿ ਜਿਹੜਾ ਬਠਿੰਡਾ ਥਰਮਲ ਪਲਾਂਟ ਆ ਜੀ ਜੀ, ਉੱਥੇ 1700 acres ਜ਼ਮੀਨ ਆ ਜਿਹੜੀ ਇਸ ਵੇਲੇ ਕਿਸੇ ਕੰਮ ਨਹੀਂ ਆ ਰਹੀ। ਬਠਿੰਡਾ ਥਰਮਲ ਪਲਾਂਟ ਪਹਿਲੀਆਂ ਜਿਹੜੀ ਅਕਾਲੀ ਸਰਕਾਰ ਆ ਉਹਨੇ ਪ੍ਰਾਈਵੇਟਾਈਜੇਸ਼ਨ ਕਰਕੇ ਪ੍ਰਾਈਵੇਟ ਥਰਮਲ ਪਲਾਂਟ ਲਾਉਣ ਕਰਕੇ ਜੀ ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਮਨਪ੍ਰੀਤ ਸਿੰਘ ਬਾਦਲ ਬੜਾ ਇੱਕ ਟਾਰਾ ਮਾਰਦੇ ਰਹੇ ਨੇ ਕਿ ਜਦੋਂ ਕਾਂਗਰਸ ਸਰਕਾਰ ਆਏਗੀ ਉਹ ਮੇਰਾ ਚੋਣ ਹਲਕਾ ਆ, ਮੈਂ ਉਹ ਸ਼ੁਰੂ ਕਰਾਂਗਾ, ਉਹਨੂੰ ਫਿਰ ਚਾਲੂ ਕਰਾਂਗਾ ਬਠਿੰਡਾ ਥਰਮਲ ਪਲਾਂਟ ਨੂੰ।
ਉਹਦਾ ਹਸ਼ਰ ਜਿਹੜਾ ਉਹ ਪਹਿਲੀ ਸਰਕਾਰ ਜਿਹੜੀ ਅਕਾਲੀ ਸਰਕਾਰਾਂ ਨੇ ਉਹਦੇ ਨਾਲ ਵੀ ਮਾੜਾ ਹੋਇਆ। ਹੁਣ ਉਹ ਬੰਦ ਪਿਆ, 1700 ਏਕੜ ਜ਼ਮੀਨ ਆ, ਪੰਜਾਬ ਸਰਕਾਰ ਦਾ ਇੱਕ ਵਿਚਾਰ ਆ ਕਿ ਕਿਉਂਕਿ ਜਿਹੜਾ ਟੈਕਸਟਾਈਲ ਪਾਰਕ ਲੱਗਣਾ ਉਹ 1000 ਏਕੜ ਤੋਂ ਘੱਟ ਨਹੀਂ ਲੱਗਣਾ ਜੀ, ਬਿਲਕੁਲ, ਜਿੱਥੇ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਜੀ, ਬਿਲਕੁਲ, ਸਥਾਈ ਤੇ ਅਸਥਾਈ। ਇਸ ਕਰਕੇ ਉਹਦੀ ਸੋਚ ਹੈ ਕਿ ਉੱਥੇ ਬਣਾ ਲਿਆ ਜਾਵੇ। ਉਹਦੇ 30 ਕਾਨੂੰਨੀ ਅੜੀਚਾਂ ਆਉਂਦੀਆਂ, ਇਹਦੇ ਬਾਰੇ ਅਜੇ ਨਹੀਂ ਕੁਛ ਕਿਹਾ ਜਾ ਸਕਦਾ। ਇੰਝ ਹੀ ਸਰਕਾਰ ਦਾ ਇੱਕ ਹੋਰ ਨਿਸ਼ਾਨੇ ਤੇ ਆ ਜਿਹੜੀ ਜਗ੍ਹਾ ਆ ਜੀ, ਬਠਿੰਡਾ ਦੇ ਵਿੱਚ ਮਾਨਸਾ ਜੀ, ਮਾਨਸਾ ਨਾਲ ਗੋਬਿੰਦਪੁਰਾ ਜੀ, ਉੱਥੇ 800 ਏਕੜ ਆ ਜਿਹੜੀ ਜ਼ਮੀਨ ਆ ਉਹ ਅਕਵਾਇਰ ਹੋਈ ਪਈ ਪੰਜਾਬ ਸਰਕਾਰ ਜੀ ਜੀ, ਉਹਦੇ ਵਿੱਚ ਵੀ 200 ਏਕੜ ਦਾ ਜੇ ਇਹਦੇ ਉਲਝਣਾ ਨੇ ਇੱਕ ਇੱਕ ਕਿੱਥੋਂ ਜਗ੍ਹਾ ਇਹ 200 ਏਕੜ ਉਹਦੇ ਨਾਲ ਰਲਾਈ ਜਾਵੇ ਜੀ। ਇਸ ਕਰਕੇ ਇਹ ਜਿਹੜੀ ਆ ਸਨਅਤ ਤਾਂ ਬਹੁਤ ਜ਼ਰੂਰੀ ਹੈ ਪੰਜਾਬ ਜੀ। ਹੁਣ ਪੰਜਾਬ ਸਰਕਾਰ ਨੂੰ, ਭਗਵੰਤ ਸਿੰਘ ਮਾਨ ਸਰਕਾਰ ਨੂੰ ਜਿਹੜੇ ਉਹ ਕਹਿੰਦੇ ਆਪਾਂ ਉਦਯੋਗ ਲਾਉਣੇ ਆ, ਲੋਕਾਂ ਨੂੰ ਰੁਜ਼ਗਾਰ ਦੇਣਾ, ਤੇ ਇਹ ਜਿਹੜੀ ਸਨਅਤ ਆ ਇਹ ਹੁਣ ਵਾਪਸ ਨਹੀਂ ਜਾਣੀ ਚਾਹੀਦੀ ਜੀ। ਉਂਝ ਜਿਹੜੇ ਭਾਰਤ ਸਰਕਾਰ ਦੇ ਅਦਾਰਾ ਜਿਹੜਾ ਮੰਤਰਾਲਾ ਆ, ਟੈਕਸਟਾਈਲ ਮੰਤਰਾਲਾ, ਸਨਅਤ ਮੰਤਰਾਲਾ, ਉਹ ਜਿਹੜੇ ਕਹਿ ਰਹੇ ਆ ਕਿ ਸਾਡੇ ਕੋਲ ਜਿਹੜਾ ਪੰਜਾਬ ਨੇ ਇਹ ਰੱਦ ਕੀਤਾ ਜੀ, ਕਿਉਂਕਿ ਦੂਸਰੇ ਸੂਬੇ ਜਿਹੜੇ ਆ ਉਹਨਾਂ ਨੇ ਭਾਰਤ ਸਰਕਾਰ ਕੋਲ ਅਪਰੋਚ ਕੀਤੀ ਆ ਕਿ ਪੰਜਾਬ ਸਰਕਾਰ ਨੇ ਤੇ ਰੱਦ ਕਰਤਾ ਜੀ, ਉਹ ਟੈਕਸਟਾਈਲ ਪਾਰਕ ਲਾਉਣਾ ਹੀ ਨਹੀਂ ਚਾਹੁੰਦੇ। ਇਸ ਕਰਕੇ ਉਹ ਜਿਹੜਾ ਟੈਕਸਟਾਈਲ ਪਾਰਕ ਹੈ ਸਾਡੇ ਸੂਬਿਆਂ ਚੋਂ ਦਿੱਤਾ ਜਾਵੇ ਕਿ ਇਹ ਸੂਬੇ ਨੂੰ ਜੀ। ਪਰ ਭਾਰਤ ਸਰਕਾਰ ਦਾ ਜਿਹੜਾ ਮੰਤਰਾਲਾ ਆ ਉਹ ਕਹਿੰਦਾ ਜਿਹੜੇ ਇਹਦੇ ਬਾਰੇ ਪਤਾ ਆ ਰੱਦ ਕਰਨ ਬਾਰੇ ਕਿ ਨਹੀਂ ਪੰਜਾਬ 'ਚ ਲੱਗਣਾ ਚਾਹੀਦਾ, ਤੇ ਉਹ ਮਤਾ ਆਉਣ ਤੋਂ ਬਾਅਦ ਹੀ ਤੁਹਾਡੇ ਜਿਹੜੇ ਸੂਬਿਆਂ ਦੇ ਆ ਉਹਦੀ ਪ੍ਰਾਇਰਟੀ ਬਾਰੇ ਸੋਚਿਆ ਜਾਏਗਾ ਜੀ। ਇਹਦਾ ਮਤਲਬ ਭਾਰਤ ਸਰਕਾਰ ਕੋਲ ਅਜੇ ਭਗਵੰਤ ਸਿੰਘ ਮਾਨ ਨੇ ਸਰਕਾਰ ਨੇ ਅਜੇ ਨਹੀਂ ਲਿਖਤੀ ਤੌਰ ਤੇ ਭੇਜਿਆ ਜੀ। ਪਰ ਮੈਂ ਇੱਥੇ ਇੱਕ ਜ਼ਿਕਰ ਕਰਨਾ ਚਾਹੂੰਗਾ, ਜੇਕਰ ਇਹ ਮੱਤੇਵਾੜ ਜਿਹੜਾ ਕੈਂਸਲ ਕੀਤਾ ਟੈਕਸਟਾਈਲ ਪਾਰਕ ਪੰਜਾਬ 'ਚੋਂ ਵਾਪਸ ਕਰ ਦਿੱਤਾ ਗਿਆ, ਇੱਕ ਤੁਹਾਨੂੰ ਮੈਂ ਇੱਥੇ ਯਾਦ ਕਰਾਉਣਾ, ਪੱਛਮੀ ਬੰਗਾਲ ਦੇ ਵਿੱਚ ਜੋਤੀ ਬਾਸੂ ਕਾਮਰੇਡ ਦੀ 33 ਸਾਲ ਸਰਕਾਰ ਰਹੀ ਆ, ਬੁੱਧਾ ਦੇਵ ਭੱਟਾਚਾਰੀਆ ਰਹੇ ਨੇ ਮੁੱਖ ਮੰਤਰੀ ਜੀ। ਉਦੋਂ ਇੱਕ ਟਾਟਾ ਇੰਡਸਟਰੀ ਵਾਲੇ ਨੈਨੋ ਵਾਲਿਆਂ ਨੇ ਕਾਰ ਇੰਡਸਟਰੀ ਲਾਉਣੀ ਸੀ ਜੀ, ਤੇ ਉਦੋਂ ਵਿਰੋਧ ਕੀਤਾ ਉੱਥੇ, ਉੱਥੋਂ ਦੀਆਂ ਜਿਹੜੀਆਂ ਸਥਾਨਕ ਪਾਰਟੀਆਂ ਨੇ ਜੀ, ਸੱਤਾਧਾਰੀ ਪਾਰਟੀਆਂ ਦਾ। ਉਦੋਂ ਜਿਹੜਾ ਨਰਿੰਦਰ ਮੋਦੀ ਜਿਹੜੇ ਉਦੋਂ ਮੁੱਖ ਮੰਤਰੀ ਸੀਗੇ ਗੁਜਰਾਤ ਦੇ, ਉਹਨਾਂ ਨੇ ਕਿਹਾ ਕਿ ਜੇਕਰ ਇਹ ਪੱਛਮੀ ਬੰਗਾਲ 'ਚ ਇੰਡਸਟਰੀ ਨਹੀਂ ਲਾਉਣਾ ਚਾਹੁੰਦੇ ਤਾਂ ਇਹ ਫਿਰ ਗੁਜਰਾਤ 'ਚ ਲਾ ਦਿੱਤੀ ਜਾਵੇ ਜੀ। ਉਹ ਜਿਹੜੀ ਕਾਰ ਇੰਡਸਟਰੀ ਗੁਜਰਾਤ 'ਚ ਲੱਗੀ ਜੀ, ਤੇ ਜਿਹੜੇ ਇੰਡਸਟਰੀਅਲਿਸਟ ਨੇ ਜੀ ਉਹਨਾਂ ਦਾ ਝੁਕਾਅ ਗੁਜਰਾਤ ਵੱਲ ਹੋ ਗਿਆ ਜੀ, ਤੇ ਜਿਹੜਾ ਪੱਛਮੀ ਬੰਗਾਲ ਆ ਉਹਦੇ ਵਿੱਚ ਇੰਡਸਟਰੀ ਦਾ ਉਜਾੜਾ ਹੋ ਗਿਆ, ਜਿਹਦੇ ਕਰਕੇ ਬੇਰੁਜ਼ਗਾਰੀ ਵਧਣ ਕਰਕੇ ਜਿਹੜੀ ਕਿ ਇੱਕ ਪੀੜ੍ਹੀ ਦਰ ਪੀੜ੍ਹੀ ਲਗਾਤਾਰ ਇੱਕ ਕਾਮਰੇਡ ਜਿਹੜੇ ਆ ਜਾਂ CPIM ਆ ਉਹ ਆਪਣਾ ਇੱਕ ਸਮਝੀ ਸੀ ਸਾਡਾ ਸਾਮਰਾਜ ਕਾਇਮ ਹੋ ਗਿਆ ਜੀ, ਸਾਨੂੰ ਕੋਈ ਨਹੀਂ ਹਿਲਾ ਸਕਦਾ ਜੀ, ਉਹ ਇੱਕੋ ਝਟਕੇ 'ਚ ਹੀ ਉਹਨੇ ਸਰਕਾਰ ਜਾਂਦੀ ਰਹੀ, ਅਜੇ ਤੱਕ ਵਾਪਸ ਨਹੀਂ ਆਈ। ਇਸ ਕਰਕੇ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਉਹਨੂੰ ਇਹਦੇ ਬਾਰੇ ਉੱਚੇ ਉੱਚੇ ਤੌਰ ਤੇ ਧਿਆਨ ਦੇਣਾ ਪਊਗਾ, ਸੋਚਣਾ ਪਏਗਾ ਕਿ ਇਹ ਜਿਹੜਾ 1000 ਟੈਕਸਟਾਈਲ ਪਾਰਕ ਆ ਇਹਦੇ ਨਾਲ ਕੀ ਆ, ਜਿਹੜੇ ਪੰਜਾਬ ਦਾ ਨੌਜਵਾਨ ਆ ਜਿਹਨੇ ਟੈਕਸਟਾਈਲ ਇੰਜੀਨੀਅਰਿੰਗ ਕੀਤੀ ਆ, ਡਿਪਲੋਮੇ ਕੀਤੇ ਨੇ ਜੀ, ਬਿਲਕੁਲ, ਉਹ ਅੱਜ ਆਪਣੇ ਰੁਜ਼ਗਾਰ ਲਈ ਗੁਜਰਾਤ ਜਾ ਰਹੇ ਨੇ ਜੀ ਜਾਂ ਬੰਗਲੌਰ ਹੋਰ ਸਟੇਟਾਂ ਜਾ ਰਹੇ ਜਿੱਥੇ ਕੱਪੜਾ ਇੰਡਸਟਰੀ ਆ ਜੀ, ਤੇ ਇਹ ਟੈਕਸਟਾਈਲ ਪਾਰਕ ਲੱਗਣ ਨਾਲ ਬਕਾਇਦਾ ਪੰਜਾਬ ਦੇ ਵਿੱਚ ਉਹਨਾਂ ਡਿਗਰੀ ਹੋਲਡਰਾਂ ਨੂੰ, ਉਹਨਾਂ ਜਿਹੜੇ ਹੈਗੇ ਆ ਡਿਪਲੋਮਾ ਹੋਲਡਰਾਂ ਨੂੰ ਜਿਹੜੇ ਟੈਕਸਟਾਈਲ ਇੰਜੀਨੀਅਰਿੰਗ ਕਰਦੇ ਆ ਜੀ ਜੀ ਬਿਲਕੁਲ, ਉਹਨਾਂ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ ਜੀ, ਬਿਲਕੁਲ। ਇਸ ਕਰਕੇ ਇਹਦੇ ਵੱਲ ਭਗਵੰਤ ਸਿੰਘ ਮਾਨ ਸਰਕਾਰ ਨੂੰ ਉਚੇਚਾ ਨਹੀਂ, ਜੇ ਉਚੇਚੇ ਤੋਂ ਇੱਕ ਵੱਡਾ ਸ਼ਬਦ ਆ ਉਹਨੂੰ ਲਾਗੂ ਕਰਕੇ ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ
भले जिथे चोन की जा सकती हो जिथे कोई आम लोगों का बहुत उजाड़ा ना हो सकता होना योग मुआवजा दे के जे किसान की जमीन आ या कोई की जमीन है पंचायती जमीन है उन्होंने उत्ते जरा उसारी होनी चाहिए जी। सर अगली खबर का रुख करते हैं जी। अगली खबर है 158 करोड़ रुपए का चूना लग रहा है, लगन जा रहा है, इस तरीके की खबर मिलती नज़र आ रही है। किस तरीके दियां जो पॉलिसियां ने पंजाब सरकार दियां उसनों हुण मुख रखदे हां, जो पीआरटीसी पनबस मुलाजम ने उन्हां दा कहना है यह कि 158 करोड़ रुपए का पंजाब सरकार नूं चूना लगन जा रहा, किवें देख रहे हो इस मामले नूं? देखो जी ये जरा इल्जाम जी जी रोडवेज पनबस से पी आर टी सी जी जी कॉन्ट्रैक्ट यूनियन आ ठेकेदार मुलाजम यूनियन आ जो ठेके से कम करते ड्राइवर ने कंडक्टर ने जो कि एक पक्के होने लिये बड़ा लम्मा तिखा बजवा संघर्ष करते आ रहे हैं जी। उन्होंने अज बकायदा एक मीटिंग करके फेसबुक यादगार हाल मीटिंग की शायद जलंधर की उन्होंने उन्होंने वो जो तथ्य पेश किए कि जड़ी के पंजाब सरकार की ट्रांसपोर्ट नवी नीति आ जिदे जो पंजाब रोडवेज बसा जी वो जड़ियां डिपुआ च खड़िया पईआं हाँ जी उन्होंने उत्ते उन्होंने चालू करने की बजाय उन्होंने सड़कों से लिया की बजाय सुख सहूलत सरकारी तौर पर देने की बजाय आम लोगों को जरा कि औरतों का सफर फ्री किया एक लाभ देने की बजाय एक हूँ सरकार जी आने एक नवी प्राइवेट ट्रांसपोर्ट पॉलिसी लैंदी आ हालांकि जोड़े मुलाजम जथेबंदियां ने यह इल्जाम तलाशी कर रही ने कि सूबा सरकार तो कह रही आ कि जोड़ा प्राइवेट ट्रांसपोर्ट माफिया आ जी वह ही भोग पा देना जी जिदे बकायदा जरा सबका ट्रांसपोर्ट मंत्री ने जी ते इस वे पंजाब के पंजाब कांग्रेस के प्रधान ने राजा वड़िंग जी बिल्कुल उन्होंने भी निशाने से लिया जा रहा पर ये उल्ट आप जी पंजाब सरकार है मौजूदा भगवंत सिंह मान की सरकार वो प्राइवेट खेत उत्साहित करने एक किलोमीटर स्कीम लिया रही है प्राइवेट खेत्र च जी जिदे उत्ते घट्टो घट पंजाब सरकार आने वाले 5-6 साल 158 करोड़ रुपए का चूना लगेगा जी। तो उन्होंने जथेबंदियों का कहना कि जिहड़ा असी संघर्ष कर रहे हैं पक्के होने लिये जिहड़े साडा चोणां दे पहलों वादे किए गए आ गरंटी दिती गई सी उदों उह कोई नहीं सी वेख्या गया के और सोर्सिंग रही भर्ती आ या किहड़े नियमां नाल भर्ती होए ने मुलाजम जी उन्हां सारयां नूं रेगुलर किया जाएगा कच्चे मुलाजमान पक्का किया जाएगा जी बिल्कुल। ते अज इस सरकार नूं इह जांच करन दी लोड़ नहीं चाहीदी कि यह और सोर्सिंग और सोर्सिंग रही भी सरकारां ने साडियां नियुक्तियां कीतियां जे सानूं कॉन्ट्रैक्ट बेस ते रख्या ते सरकारां ने रख्या ते सरकारां दी बसा पी आर टी सी कारपोरेशन दी बसा पनबस बसा उन्हां दी ही है सरकारां दी ही है जी बिल्कुल जिहड़ा कि कमाऊ पोते सरकारां दा कि जिहड़ा रोडवेज महकमा इस करके यह 158 करोड़ रुपया जिहड़ा प्राइवेट किलोमीटर स्कीम अधीन उजाड़ा करना चूना लगना जिहड़ियां तनखावां इहदे विचों कढ के जरा सरकारी जड़िया रोडवेज का या साड़िया जड़े मुलाजम ने सानू पक्या जरा सुप्रीम कोर्ट का भी एक नियम है जी बराबर काम बराबर तनखा उहदे अनुसार साडा भी जरूरत पूरी हो सकदियां ते ही सरकार का झंडा चुक सकदे नाल ही सरकार दे हो सकदे आ अपनी होर मंगा मनाउण दे नाल भी पर जेकर सरकार ने ਇਹ ਆਪਣੀਆਂ ਨੀਤੀਆਂ ਜਾਰੀ ਰੱਖੀਆਂ ਜੀ ਤਾਂ ਫਿਰ ਸਾਨੂੰ ਤਿੱਖੇ ਸੰਘਰਸ਼ ਕਰਦਿਆਂ ਲਾਊ ਵੀਟ ਵਿੱਚ ਸੰਘਰਸ਼ ਕਰਦਿਆਂ ਵਜਵੇਂ ਸੰਘਰਸ਼ ਕਰਦਿਆਂ ਸੜਕਾਂ ਤੇ ਉਤਰ ਲਈ ਮਜਬੂਰ ਹੋਣਾ ਪਏਗਾ ਜੀ ਬਿਲਕੁਲ ਤੇ 26 ਜੁਲਾਈ ਨੂੰ ਅਸੀਂ ਸਾਰੇ ਪੰਜਾਬ 'ਚ ਡੀਪੂ ਜਿਹੜੇ ਰੋਡਵੇਜ ਦੇ ਡੀਪੂ ਆ
जी बिल्कुल उथे ही बकायदा हड़ताल करांगे जी 1 अगस्त नूं भी करांगे 14 ते 15 दो दिन लगातार पंजाब दे विच वड्डा हाईवे सड़कां जाम करांगे ते भगवंत सिंह मान दा जिहड़ा अपना जिला आ संगरूर ओहदा काड़िया उथे ही बकायदा वड्डा प्रोटेस्ट मार्च भी करांगे जी बिल्कुल उन्हां दा कहना कि लवी इह कुछ सरकार नूं बचना चाहिए सरकार जिहड़े 36,000 मुलाजम पक्का करन जा रही है ओहदे विच साडा जिहड़ा मुद्दा ही नहीं विचारिया जा रहा जी एस पर्सन जी कच्चे मुलाजम बिल्कुल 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 समाज आजाद करने दा जी सरकार नूं जिहड़ा अपना चूना लगों तों बचाउण लई जी जी ते मुलाजम राहत देण लई ठीक दिशा वल आउणा चाहिए जी ਸੋ ਬਹੁਤ ਬਹੁਤ ਧੰਨਵਾਦ ਐਸ ਪਰਸ਼ੋਤਮ ਜੀ ਤੁਸੀਂ ਸਾਡੇ ਨਾਲ ਜੁੜੇ ਵਧੀਆ ਖਬਰਾਂ ਦਾ ਤੁਸੀਂ ਮੁਲਾਂਕਣ ਕੀਤਾ ਬਹੁਤ ਧੰਨਵਾਦ ਜੀ ਅਜਾਤ ਸਿੰਘ ਜੀ ਸਾਰੇ ਦਰਸ਼ਕਾਂ ਦਾ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਜੀ ਜੀ ਬਹੁਤ ਬਹੁਤ ਧੰਨਵਾਦ ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਇਹ ਸਾਡਾ ਅੱਜ ਦਾ ਪ੍ਰੋਗਰਾਮ ਕਿਵੇਂ ਦਾ ਲੱਗਿਆ ਆਪਣੇ ਵਿਚਾਰ ਜ਼ਰੂਰ ਦੱਸੋ ਅਤੇ ਦੇਖਦੇ ਰਹੋ ਵਿਨਿੰਗ ਪੰਜਾਬ ਫਿਰ ਹੋਵਾਂਗੇ ਨਵੀਆਂ ਅਤੇ ਵੱਡੀਆਂ ਖਬਰਾਂ ਦੇ ਨਾਲ ਹਾਜ਼ਰ